अच्छा ਇਹਦੀਆਂ ਉਹਨੇ ਫਿਰ ਦੋ ਭੁੱਗੀਆਂ ਇੱਕ ਇਹਦੀ ਰਹੀ ਇੱਕ ਮੇਰੀ ਅਗਲੀ ਛਕਾ ਠੀਕ ਹੋ ਗਈ ਖੋਲ ਗਈ ਮੈਂ ਗੋਟੀ ਬਾਹਰ ਆਈ ਨਾ ਤੇ ਅਗਲੇ ਅੱਜ ਤੇਰੇ ਛਕੇ ਚਾਰ ਛਕੇ ਮੈਂ ਕਹਿੰਦਾ ਗੋਟੀ ਭੱਜ ਰਹੀ ਹੈ ਲੋ ਜੀ ਆਖਰ ਇਹਦੀ ਗੋਟੀ ਆ ਗਈ ਤੁਕੇ ਦੇ ਵੀ ਦੋ ਦਾਣੇ ਚਾਹੀਦੇ ਠੀਕ ਹੈ ਮੇਰੀ ਆ ਗਈ 50 ਤੈਨੂੰ 5 ਚਾਹੀਦੇ ਇਹ ਦੋ ਚਾਹੀਦੇ ਅੱਛਾ ਫਿਰ ਜੀ ਆ ਗਈ ਇਹਨੇ ਨਾਲ ਇਹ ਦਾਣਾ ਸੁੱਟਿਆ ਠੀਕ ਹੈ ਇਹ ਹੋ ਗਿਆ ਹਾਂ ਇਹਦੇ ਆ ਗਈ ਕਾਣੇ ਤੇ ਆ ਗਈ ਤੇਰੇ 5 ਚਾਹੀਦੇ ਠੀਕ ਹੋ ਗਿਆ ਇਧਰੋਂ ਮੈਂ ਜਿਹੜੇ ਸੁੱਟੀ ਹੈ ਮੈਨੂੰ ਆਇਆ ਚੌਕਾ ਲੋ ਜੀ ਕਾਣੇ ਕਾਣੇ ਦਾ ਤੂੰ ਕਾਣੇ ਦੇ ਇਹ ਕਾਣੇ ਦੇ ਲੋ ਜੀ ਹੁਣ ਦੇ ਲੋ ਜੀ ਦਾਣੇ ਸੁੱਟ ਰਹੇ ਆ ਤੇ ਲੱਖ ਦੇ ਦਾ ਅੱਛਾ ਕਾਣੇ ਤੇ ਆ ਗਈ ਇਹ ਸੁੱਟ ਰਹੇ ਅੱਛਾ ਤੇ ਨਿਕਾਲ ਇਹਨੂੰ ਨਹੀਂ ਮੈਂ ਸੁਣ ਰਿਹਾ ਤੇ ਇਹ ਗਾਣਾ ਹੋਣ ਲੱਗਾ ਤੇ ਉਹ ਉੱਪਰ ਇਹਦੇ ਨਾਲ ਮਰ ਗਿਆ ਓਏ ਚਲੋ ਜੀ ਇਹਨੇ ਨਾ ਪਤਾ ਨਹੀਂ ਕਹੀ ਜੀ ਕਹਿੰਦਾ ਲੈ ਰਹੀ ਐ ਕੀ ਨਾ ਕਰਾਈ ਠੀਕ ਇਹਨੇ ਇੰਜ ਕਰਕੇ ਸੁਪਿਆ ਤੇ ਜਿਹਨੇ ਮੈਂ ਗਾਣਾ ਦੇਖਿਆ ਮੈਂ ਕਹ ਲੈ ਰਹੀ ਕੰਮ ਬੈਕ ਤੇ ਮੈਂ ਕਹਿੰਦਾ ਕੱਢ ਲੱਖ ਮੈਂ ਕਿਹਾ ਲੱਖ ਨਹੀਂ ਬਾਬਾ ਤੂੰ ਇਹਦਾ ਕਰ 2 ਲੱਖ ਦੀ ਬੋਲਾ ਉਹ ਇਹ ਨਹੀਂ ਪਤਾ ਪਤਾ ਲੱਗ ਪੈ ਗਿਆ ਉਹ ਬਿਜ਼ਨਸ ਬੈਠੇ ਜਿਹੜਾ 2 ਲੱਖ ਦਾ ਅਸੀਂ ਕਰਦੇ ਮੌਕਾ ਪਾ ਲਿਆ ਤੇ ਫਿਰ ਕੋਈ ਇਹ ਤੇਰੇ ਤਾਂ ਲੱਗੀ ਆ ਨਾ ਤੂੰ ਆਖਲਾ ਵੀ ਯਾਰ ਦੋਸਤਾਂ ਨਾਲ ਹੀ ਆ ਤੁਸੀਂ ਖੇਲਣ ਨਹੀਂ ਡਏ ਸੀਗੇ ਇਹ ਕਿਹੜੀ ਤੂੰ ਬਾਬਾ ਜੀ ਤੁਸੀਂ ਗੱਲ ਨਹੀਂ ਸਮਝ ਰਹੇ ਮੇਰੀ ਗੱਲ ਸੁਣੋ ਤਲਕ ਵਾਸਤਾ ਤੁਹਾਡਾ ਮਕਾਨ ਹਰਿਆ ਮੈਂ ਇਹ ਬੈੱਡ ਹੋ ਗਿਆ ਇਹ ਦੀ ਢੋ ਹੋ ਗਈ ਇਹ ਇੱਧਰ ਹੋ ਗਿਆ ਨਾ ਹਾਂਜੀ ਚਲੋ ਤੇ ਤੂੰ ਵੀ ਉੱਧਰ ਹੋ ਜਾ ਇਹ ਫੈਂਸੀ ਲੈਣਾ ਭਾਈ ਫਰਨੀਚਰ ਚਾਹੀਦਾ ਜਿਹੜਾ ਤੁਹਾਨੂੰ ਫਰਨੀਚਰ ਭਾਜੀ ਫਰਨੀਚਰ ਜਿਹੜਾ ਪਸੰਦ ਆਉਂਦਾ ਭਾਜੀ ਇੱਕ ਨਾ ਕਲੈਕਸ਼ਨ ਤੁਹਾਡੇ ਕੋਲ ਮੂੰਹ ਲੈ ਜੋ ਤੁਹਾਡੇ ਬੁਲਾ ਰਿਹਾ ਮੈਨੂੰ ਬੁਲਾ ਨਹੀਂ ਰਿਹਾ ਇਹਦੇ ਦਾ ਫੈਂਸੀ ਸਾਰਾ ਸਮਾਨ ਫੈਂਸੀ ਹੈ ਜਿਹੜਾ ਡਾਇਰੈਕਟ ਪਰਚੇਜ਼ ਕਰੀਦਾ ਇਹ ਜਿਹੜੀ 3 ਕੁੜੀਆਂ ਵਾਸਤੇ ਸਾਡੇ ਕੋਲ ਪੈਕੇਜ ਹੈਗਾ ਵਾ ਜਿਹੀ ਪੈਕੇਜ ਕਹਿੰਦੇ ਆ ਉਹਨੂੰ ਇੱਧਰ ਹੈਗਾ ਵਾ 3 ਬੱਚੀਆਂ ਵਾਸਤੇ ਇਹ ਨਾ ਸਾਡੇ ਜਿਹੜੇ ਮਾਲਕਾਨ ਮਾਸ਼ਾਅੱਲਾ ਬੜੇ ਨੇਕ ਆ ਵੈਲਫੇਅਰ ਜਿਹੜੀ ਹੈ ਨਾ ਉਹਦੇ ਤੌਰ ਤੇ ਇਹ ਖੁੱਲਿਆ ਹੋਇਆ ਵਾ ਲੋਕਾਂ ਵਾਸਤੇ ਕੋਈ ਇਹ ਨਹੀਂ ਕਿ ਲਓ ਜੀ ਪੈਸੇ ਬਚਾਉਣੇ ਆ ਕਿ ਤੂੰ ਮਹੱਲ ਬਣਾਉਣੇ ਆ ਨਹੀਂ ਇਨਸਾਨ ਨੂੰ ਉਹ ਹੋਣਾ ਚਾਹੀਦਾ ਜੋ ਨਾਲ ਜਾਣਾ ਹਾਂਜੀ ਇਹ ਜੀ ਆਪਾਂ
भाई किधर है? हेलो किधर है? नहीं वीडियो क्लिक कर करके बना यार इसे ऊंचे रखे थोड़ा तो लगे कदों तो सही अगे पैर यार इतनी की गल आ कभी कभी ये होया वा कभी चलो आज को लगा ਅਸੀਂ ਨਾ ਇਹ ਪੈਰ ਕਾਸੇ ਬਾਰੇ ਹੈ ਹੀ ਕਿਉਂਕਿ ਪੀਏ ਨੂੰ ਕੀ ਗੱਲ ਚੁੱਪ ਕਰਕੇ ਨਾ ਮੇਰਾ ਭਰਾ ਕਮਰਿਆਂ ਦੇ ਵਿੱਚ ਨਾ ਪਰਾਲੀ ਵਿਛਾਓ ਤੇ ਉੱਤੇ ਸੌਂ ਜਾ ਇਹ ਕਾਰਪੇਟ ਵਾਲਾ ਪੈਰ ਨਹੀਂ ਹੈਗਾ ਇਹ ਚੀਜ਼ ਜਦੋਂ ਤੇ ਵੀਡੀਓ ਤੁਹਾਨੂੰ ਉਹ ਉੱਥੋਂ ਕਰਾਉਂਦੇ ਆ ਯਾਰ ਉਹ ਤੋਂ ਕਰਵਾਉਂਦੇ ਆ ਪਿੰਗੀ ਆ ਤੇਰੀ ਭੋਲੀ ਹੋਇਆ ਵਾ ਸਾਰੇ ਦੁਕਾਨਾਂ ਨਹੀਂ ਲੈ ਕੇ ਵੀ ਆਓ ਇਹਨਾਂ ਨੇ ਨਾ ਏਡੀ ਵੱਡੀ ਦੁਕਾਨ ਪਾ ਤੂੰ ਆ ਵੇਖ ਲਓ ਉੱਥੋਂ ਤੁਰਿਆ ਵਾ ਤੇ ਤੇਰਾ ਰਕਸ਼ਾ ਕਰਾਉਣਾ ਪਿਆ ਤੈਨੂੰ ਯਕੀਨ ਕਰੋ ਅੱਛਾ ਇਹਦੇ ਵਿੱਚ ਸਾਰੇ ਮੈਚ ਹੋਣਗੇ ਸਿਲਵਰ ਵੀ ब्लैक भी रेड भी सारा ही आ जाएगा मिक्स हो जाए चलो जरा मैंने कुछ ठीक लगता लेकिन ना शुक्र मेरे मालका ने कुछ ठीक लगा भाजी ये ठीक आ लेकिन स्पॉट जहा बनया इदा ना राह इतने जो चार हो गए बंदे जी हाँ तो की करे फिर दो रस लैके कोट फिर किन्नी की चाह डुली उस हिसाब लै ला भाजी तुम भाई जी सरफ कपड़ा मारना इनके सरफ गिला करके पौड़ी मारना इन हिसाब से ਮੈਨੂੰ ਨਹੀਂ ਲੱਗਦਾ ਭਾਈ ਤੁਹਾਨੂੰ ਪਤਾ ਵੀ ਨਿਆਣੇ ਆ ਬੱਚੇ ਆ ਕੋਈ ਸਾਲਣ ਸੂਲਣ ਆ ਗਈ ਨਾ ਹੁਣ ਉੱਥੇ ਬੱਚੇ ਆ ਨਿਆਣੇ ਆ ਸਹੀ ਕੱਢੇ ਅਗਲੇ ਨੇ ਤੇਰੇ ਬੱਚੇ ਬਾਹਰ ਉਹ ਉਹਨਾਂ ਤੇ ਮੈਂ ਦੇਖਦਾ ਕਿੱਦਾਂ ਕੱਢਦੇ ਆ ਤੈਨੂੰ ਆਇਆ ਨਾ ਸਾਥ ਵਿੱਚ ਕਿਦਾਂ ਭਾਈ ਤੁਸੀਂ ਲੈ ਜਾਓ ਕੋਈ ਮਸਲਾ ਨਹੀਂ ਉਹ ਸਾਫ਼ ਹੋ ਜਾਏਗਾ ਸਾਡੀ ਗਰੰਟੀ ਅਗਰ ਨਾ ਆਵੇ ਸਾਡੇ ਕੋਲ ਹੁੰਦੇ ਮੁੰਡੇ ਜਿਹੜੇ ਕਲੀਨਰ ਨਹੀਂ ਕਰਦੇ ਸਾਰੇ ਕਲੀਨ ਸਾਫ਼ ਕਰ ਆਉਂਦੇ ਮਹੀਨੇ 2 ਮਹੀਨੇ ਬਾਅਦ ਭਾਈ ਆ ਦੇਖੋ ਨਾ ਆ ਇੱਥੇ ਵਾਈਟ ਚੱਲਿਆ ਵਾ ਵਾਈਟ ਚੱਲਿਆ ਜੇ ਇੱਥੇ ਸਾਲਣ ਡੋਲ ਜਾਵੇ ਹਾਂ ਬਿੱਲੀ ਛੱਡ ਦੇ ਹੁਣ ਅਸੀਂ ਪਕਾਏ ਆਲੂ ਹੁਣ ਬਿੱਲੀ ਨੂੰ ਲਾਗੇ ਨਹੀਂ ਲੱਗਣਾ ਤੇ ਮੇਰੇ ਵੱਲੋਂ ਫੋਮੇ ਦੀ ਪਲੇਟ ਲਿਆ ਕੇ ਡੋਲ ਯਾਨੀ ਕਿ ਬਿੱਲੀ ਨੂੰ ਬੁਲਾਵਾਂ ਜ਼ਰੂਰ ਉਹ ਯਾਰ ਕੋ ਇਹ ਦੱਸ ਜਿਸ ਘਰ ਆਲੂ ਨੂੰ ਪਕਣ ਦੇ ਤੂੰ ਕਾਹਦੇ
जल्दी है Darling.